दोस्तों अज असी पटियाला जाने के विरासती शहर के पहुंचे हाँ। इस वक्त असी किला मुबारक के खड़े हाँ। कैप्टन साहब का यह दावा सी जो सरकार बननी सी कि असी अपनी विरासती थावां विरासती इमारतों संभालांगे, तस्वीर तुहानू दिखा रहे हैं। अज किला मुबारक का मत्था तो शिंगार दिता गया जदों आप कह सकते हैं कि पटियाले विरासती सैर की एक शुरुआत की गई सी, पर जिहड़ियां असल तस्वीर ने वह भी तुहानू दिखावांगे अज इत्थे पहुंचे हुए हैं। जदों सरकार बनी सी उदों एक बहुत वड्डे पद्धर ते दावा किया गया सी कि विरासत नूं संभालांगे, हैरीटेज नाल जुड़ांगे, हैरीटेज वॉक बनाई जाऊगी जिहदे विच असीं कितना किते कुल मिला के सारियां जिहड़ियां पंजाब दी विरासती थावां ने उहनां दी नवीनीकरण करांगे। साल 2017 दे विच जदों असीं गल करदे हां तां एक यूनैसको की टीम भी बुलाई गई सी जिहदे नाल कैबिनेट मंत्री नवजोत सिंह सिद्धू जिहड़े सैर सपाटा मंत्री ने वह भी पहुंचे सन। अजिहियां इमारतां जाने कि किला मुबारक वर्गियां इमारतां ते होर इमारतां दे उहनां नूं उन्होंने सैर भी कराई सी ते दिखाया सी कि इन्हां इमारतों नू विश्व पद्धर ते मानता मिलनी चाहिए ते इन्हां दे रख रखाव दे लई कितना किते यूनैसको तो भी माली मदद की गल आखी गई सी। टीम घूम के गई सी, टीम ने भी देखिया हालात देखे, पर साल बीत चुका है उस तो बाद हाले तक कोई भी खास जिहड़ी आपां कह सकते हैं नवीनीकरण की जिहड़ी कोशिश है वह नहीं नज़र आ रही। बहुत घट बहुत निगुणी जी गिणती दे विच काम इत्थे लगे हुए हैं जिहड़े कितना कितने दिखाया जा रहा है कि साडे वल्लों कोशिश की जा रही है। एक मत्था जिहड़ा है वह साफ सुथरा कर दिता गया, पर बाकी इमारतों के हालात जिहड़े ने वह हाले भी उस तरह बरकरार ने। तुसीं देख सकते हो सिर्फ इन्ना क एरिया जिहड़ा फ्रंट गेट है उहनूं शिंगार दिता गया, बाकी आले दुआले तुसीं जिहड़ियां तस्वीरां ने उहनां नूं देख सकदे हो कि किवें हालात पहलां वर्गे ने। इत्थे बहुत सारे लोग लगातार घूमण आउंदे ने, उन्हां दे नाल गल करदे आ, उन्हां तों पुछदे आ कि उन्हां दा इस बारे की कहना है कि विरासत नूं किन्ना क संभालिया जा रहा। सरकार दे वल्लों दावे तां बहुत कीते गए सन, आओ लोगों दे नाल गल करदे आ। इस वक्त साडे नाल कुछ सैलानी मौजूद ने जिहड़े किला मुबारक देखण आए ने, इन्हां तों पुछदे आ वी किहो जिहे हालात लगे ने। की नाम जी तुहाडा? हांजी विकास कुमार। कित्थों आए हो तुसीं? हरियाणा तों। किला मुबारक देखण लई तुसीं स्पैशल इत्थे पहुंचे हो, किहो जिहे हालात लगे, किदां दा लगा? मतलब इतना कुछ खास नहीं है जैसा होना चाहिए, संभाल रखनी चाहिए इसकी, ऐसी हो ही नहीं अब तक। अंदर की देखने को मिले तुम्हें? वैसे अंदर ज़्यादा कुछ देखने तो दे नहीं रहे, वैसे बाहर का राउंड लिया है, ठीक ही है, ज़्यादा कुछ हालात कि चाहिए थोड़ी ज़्यादा। की नाम? करमचंद जी। कितों आए? हरियाणा से आए। हरियाणा तो आए हो, किला मुबारक स्पैशल देखना है? हाँ जी। कहो जहा लगे अंदर, की देखने को मिलया? कुछ देखने को मिलया? देखने के लिए कुछ खास नहीं है जिसके अंदर ना इसकी संभाल है कोई। तुहानू की लगता है अपनी विरासती चीज़ा ने इन्हों की संभाल कितनी होनी चाहिए, कितनी जरूरी? ज़्यादा संभाल होनी चाहिए जी। हाँ जी, हो नहीं रही तुहाडे साथ? हो नहीं रही जी। की नाम? रणबीर सिंह। किदां देखते हो इस किला मुबारक नूं, किहो जिहे हालात ने, अंदर की देखने तुहानू मिले? ये बंद है सारा, अंदर से अंदर नहीं घुसने देता कोई, और बाहर से राउंड लिया है, काम कहीं कहीं चलिया हुआ, वो है नहीं जो होनी चाहिए बात। संभाल कितना कुछ देखने मिले अंदर के बस बाहरों ही आ गए? नहीं, बस बाहर का ही राउंड, अंदर किसी अंदर नहीं कुछ, बिल्डिंग बंद, अंदर जा नहीं सकते अंदर। तो सरकार अक्सर कहंदियां ने कि असी संभाल कर रहे हैं अपनी विरासती चीज़ों की, तुहानू लगता है ये विरासती थां है, इत्थे संभाल हो रही है जिन्नी होनी चाहिए? ये थां तो विरासती है लेकिन संभालनी है जो होनी चाहिए। की कहना चाहोगे सरकार? बस थोड़ा दे टाइम इसको भी देखे। की नाम जी तुहाडा? सुखबीर जी। सुखबीर, किदां देखदे हो अंदर किला मुबारक? काफ़ी इतिहासक थां है ये, ਤੁਸੀਂ ਹਰਿਆਣਾ ਤੋਂ ਆਏ? ਤੁਸੀਂ ਵੀ ਹਰਿਆਣਾ ਦਾ ਜੀ। ਸਪੈਸ਼ਲ ਦੇਖਣ ਆਏ? ਹਾਂਜੀ ਸਪੈਸ਼ਲ। ਕਿੱਦਾਂ ਲੱਗਾ ਅੰਦਰ, ਕੀ ਮਾਹੌਲ ਹੈ ਅੰਦਰ, ਕਿੰਨੀ ਕੁ ਤਿਆਰੀ ਹੋਈ ਹੈ ਜਾਂ ਕਿੱਦਾਂ ਦਾ ਮਾਹੌਲ? ਠੀਕ ਹੈ ਜੀ, ਇਸਕਾ ਰਾਊਂਡ ਲਗਾਇਆ ਜੀ ਬਸ, ਹੋਰ ਕੋਈ ਖਾਸ ਉਹ ਨਹੀਂ ਹੈ, ਦੇਖਭਾਲ ਨਹੀਂ ਬੜੀ ਹੈ ਜੀ। ਅੰਦਰ ਦੇ ਹਾਲਾਤ ਕਿਹੋ ਜਿਹੇ ਨੇ, ਪਾਰਕਾਂ ਬਣੀਆਂ ਜਾਂ ਕੁਝ ਇਮਾਰਤਾਂ ਸਹੀ ਨੇ ਸਾਰੀਆਂ? ਨਹੀਂ ਠੀਕ ਨਹੀਂ ਹੈ ਜੀ, ਐਸੇ ਨਹੀਂ ਲੱਗਿਆ, ਸਹੀ ਨਹੀਂ ਹੈ। ਤੁਹਾਨੂੰ ਕੀ ਲੱਗਦਾ ਕੀ ਹੋਣਾ ਚਾਹੀਦਾ? ਇਸਕੀ ਯਾਰ ਬੜੀਆ ਸੰਭਾਲ ਹੋਣੀ ਚਾਹੀਏ ਜੀ। ਸਰ ਕੀ ਨਾਮ ਜੀ ਤੁਹਾਡਾ? ਮੈਂ ਅਮਰਜੀਤ ਸਿੰਘ ਬਠਲਾ। ਸਰ ਪਟਿਆਲਾ ਦੀਆਂ ਸਾਰੀਆਂ ਇਮਾਰਤਾਂ ਦੀ ਜੇ ਗੱਲ ਕਰੀਏ, ਵਿਰਾਸਤੀ ਇਮਾਰਤਾਂ ਦੀ, ਕਿਹੋ ਜਿਹੀ ਹਾਲਤ ਤੁਸੀਂ ਤੁਹਾਡੇ ਹਿਸਾਬ ਦੇ ਨਾਲ ਕਿਹੋ ਜਿਹੀ ਹਾਲਤ ਹੈ? ਬਹੁਤ ਮਾੜੀ ਹਾਲਤ ਹੋਈ ਹੋਈ ਆ, ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਵੇਲੇ ਜਿਹੜੀਆਂ ਰਿਆਸਤੀ ਇਮਾਰਤਾਂ ਸੀ ਉਹਦੇ ਵਾਸਤੇ ਪੈਸੇ ਆਏ ਸੀ। ਇੱਕ ਜਿਹੜੀ ਸਾਡੀ ਰਜਿੰਦਰਾ ਲੇਕ ਹੈ ਪਟਿਆਲੇ ਦੇ ਵਿੱਚ, ਉਸਦੇ ਵਾਸਤੇ ਜੋ ਬਾਦਲ ਸਾਹਿਬ ਨੇ ਗ੍ਰਾਂਟ ਦਿੱਤੀ ਸੀ ਉਹ ਕੰਮ ਹੁੰਦਾ ਹੈ ਵੀ ਇਸ ਕਾਂਗਰਸ ਸਰਕਾਰ ਨੇ ਰੁਕਵਾ ਦਿੱਤਾ। ਮਹਾਰਾਜਾ ਕੈਪਟਨ ਸਾਹਿਬ ਦੇ ਭਰਾ ਨੇ ਕੋਈ ਸਟੇ ਲਈ ਸੀ, ਸਾਨੂੰ ਪਤਾ ਲੱਗਿਆ ਸੀ, ਤਾਂ ਉਹਨਾਂ ਨੇ ਕੰਮ ਰੁਕਵਾਇਆ। ਹੋਰ ਵੀ ਅੱਜ ਜੋ ਸਾਡੇ ਪਟਿਆਲੇ ਸ਼ਹਿਰ ਦਾ ਹਾਲਾਤ ਹੈ ਬਹੁਤ ਮਾੜੇ ਹਾਲਾਤ ਹੈ, ਸਵਾ ਸਾਲ ਹੋ ਗਿਆ। ਇੱਕ ਪਟਿਆਲਾ ਸ਼ਹਿਰ ਦੇ ਵਿੱਚ ਜਿਹੜੀ ਮੋਤੀ ਮਹਿਲ ਨੂੰ ਇਹਨਾਂ ਦੇ ਘਰ ਨੂੰ ਜਾਂਦੀ ਜਿਹੜੀ ਰੋਡ ਹੈ, ਉਹੀ ਕੰਮ ਜੋ ਪਹਿਲਾਂ ਇਹਨਾਂ ਨੇ ਕੀਤੇ ਸੀ ਵੀ ਉਹੀ ਆਪਣੀ ਸੜਕ ਨੂੰ ਹੀ ਸਹੀ ਕਰਾਉਣ 'ਤੇ ਲੱਗੇ ਹੋਏ ਹੈ। ਹੋਰ ਕੋਈ ਪਟਿਆਲੇ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੋਈ ਕੰਮ ਨਹੀਂ ਹੋਏ, ਅਤੇ ਨਾ ਹੀ ਕੋਈ ਇਹਨਾਂ ਨੇ ਕੰਮ ਕਰਾਉਣਾ, ਸਿਰਫ ਵਾਅਦੇ ਵਾਅਦੇ ਕਰਕੇ
इन्होंने वोटां लईआं ने। जे असीं गल करिए बहुत सारिया विरासती इमारतां ने हरेक थां ते दावा किया जा रहा भी उन्होंने उन्हों का नवीनीकरण किया जाऊगा, पर हालात हले भी उही ने भी जिदा पहला सी इमारतां उदी हुण ने। 2009 तो शीश महल की मुरम्मत का काम शुरू होया, हाले तक पूरा नहीं होया। की इरादा लगता सरकार का? इरादा काम कराने का नहीं है, सिर्फ खोखलिया गल्लां ने। वोटां लैण वास्ते इन्होंने वादे कर दिते सी, काम कुम कोई नहीं कराना इन्होंने, इस तरह ही लंघा देना टाइम अपना सारा। की नाम जी तुहाडा? इंद्रपाल सिंह नाम है जी। इंद्रपाल जी, किदां देखदे आ पटियाला दीआं विरासती इमारतां दे बारे तुहाडा की कहना है, किहो जिहे हालात ने इस वक्त, किहो जिहे हालात होने चाहीदे? हालात इदां ने जी, अमरिंदर सिंह वल्लों तां मेरे ख्याल नाल इलैक्शनां वेले जो कहा गया सीगा ਉਹ ਕੁਛ ਇੱਦਾਂ ਸੀਗਾ ਵੀ ਜੋ ਵਾਅਦੇ ਕਰੇ ਸੀਗੇ ਉਹ ਵਾਅਦੇ ਪੂਰੇ ਨਹੀਂ ਕੀਤੇ ਗਏ। ਇਮਾਰਤੀ ਜਿਹੜੀਆਂ ਇਹ ਇਮਾਰਤਾਂ ਨੇ ਇਹਨਾਂ ਦਾ ਤਾਂ ਕੁਛ ਵੀ ਅੱਗੇ ਕੁਛ ਵੀ ਨਹੀਂ ਹੋਇਆ। ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਇਲੈਕਸ਼ਨਾਂ ਵੋਟਾਂ ਲੈਣ ਵਾਸਤੇ ਹੀ ਇਹ ਕੀਤਾ ਗਿਆ, ਮਤਲਬ ਹੋਰ ਕੁਛ ਨਹੀਂ ਹੈ। ਤੁਹਾਨੂੰ ਕੀ ਲੱਗਦਾ ਕਿ ਹੋਣਾ ਕੀ ਚਾਹੀਦਾ ਇਸ ਵਕਤ ਹਾਲਾਤ, ਕਿਉਂਕਿ ਲਗਾਤਾਰ ਇਹ ਇਮਾਰਤਾਂ ਜਿਹੜੀਆਂ ਨੇ ਖਰਾਬ ਹੁੰਦੀਆਂ ਜਾ ਰਹੀਆਂ ਨੇ, ਅਤੇ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਕਿ ਅਜਿਹੀਆਂ ਇਮਾਰਤਾਂ ਦੀ ਦੇਖ ਰੇਖ ਸਮੇਂ ਸਿਰ ਕੀਤੀ ਜਾਵੇ? ਤੁਹਾਨੂੰ ਕੀ ਲੱਗਦਾ ਵੀ ਹੋਣਾ ਕੀ ਚਾਹੀਦਾ? ਹੋਣਾ ਦੇਖੋ ਇਹ ਚਾਹੀਦਾ ਕਿ ਇਮਾਰਤਾਂ ਜੋ ਵੀ ਹੈ ਉਹਨਾਂ ਦਾ ਕੰਮ ਸਹੀ ਢੰਗ ਨਾਲ ਕਰਨਾ ਚਾਹੀਦਾ, ਇਹਨਾਂ ਨੂੰ ਖਾਲੀ ਵੋਟਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ, ਵੋਟਾਂ ਤੋਂ ਉੱਠ ਕੇ ਵੀ ਕੁਛ ਕਰਨਾ ਚਾਹੀਦਾ ਇਹਨਾਂ ਨੂੰ। ਅਤੇ ਤੁਹਾਨੂੰ ਲੱਗਦਾ ਕਿ ਕੈਪਟਨ ਸਾਹਿਬ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਇਮਾਰਤਾਂ ਦੇ ਵੱਲ ਧਿਆਨ ਦੇਣਗੇ? ਪਟਿਆਲੇ ਦੀ ਸ਼ਾਨ ਨੇ ਇਮਾਰਤਾਂ, ਇਤਿਹਾਸਿਕ ਵਿਰਾਸਤ ਦੀ ਇਮਾਰਤਾਂ ਨੇ। ਕੈਪਟਨ ਸਾਹਿਬ ਨੇ ਤਾਂ ਪਹਿਲਾਂ ਹੀ ਸਾਰੇ ਝੂਠੇ ਵਾਅਦੇ ਕਰੇ ਨੇ, ਇਮਾਰਤਾਂ ਵੱਲ ਉਹਨਾਂ ਨੇ ਮੇਰੇ ਖਿਆਲ ਨਾਲ ਕੋਈ ਧਿਆਨ ਨਹੀਂ ਦੇਣਾ। ਹਾਂਜੀ, ਕੀ ਨਾਮ ਜੀ ਤੁਹਾਡਾ? ਮੇਰਾ ਆਕਾਸ਼ ਸ਼ਰਮਾ ਜੀ। ਆਕਾਸ਼ ਜੀ, ਪਟਿਆਲੇ ਦੀਆਂ ਵਿਰਾਸਤੀ ਇਮਾਰਤਾਂ ਬਾਰੇ ਤੁਹਾਡਾ ਕੀ ਸੋਚਣਾ, ਕਿਹੋ ਜਿਹੇ ਹਾਲਾਤ ਨੇ? ਜਿਹੜੀ ਪਟਿਆਲੇ ਦੀ ਵਿਰਾਸਤੀ ਇਮਾਰਤ ਹੈ ਸਾਰੀਆਂ ਖਸਤਾ ਹਾਲਾਤ ਹੈ ਉਹਨਾਂ ਦੇ। ਜਿਹੜੇ ਲੋਕ ਬਾਹਰੋਂ ਆਉਂਦੇ ਹੈ ਪਟਿਆਲਾ, ਜਿਵੇਂ ਸ਼ਾਹੀ ਸ਼ਹਿਰ ਇਹਦੇ ਨਾਮ 'ਤੇ ਮਸ਼ਹੂਰ ਰਹੇ ਇਮਾਰਤਾਂ ਦੇ, ਲੋਕਾਂ ਨੂੰ ਨਿਰਾਸ਼ ਹੋ ਕੇ ਵਾਪਸ ਮੁੜਨਾ ਪੈਂਦਾ ਹੈ। ਤਕਰੀਬਨ ਦੇਖੋ ਇਹਨਾਂ ਨੂੰ, ਸਰਕਾਰ ਨੂੰ ਚਾਹੀਦਾ ਵੀ ਇਹਨਾਂ ਨੂੰ ਸੰਭਾਲ ਕਰਨੀ ਚਾਹੀਦੀ ਹੈ ਇਹਨਾਂ ਦੀ, ਕਿਉਂਕਿ ਜੇ ਇੱਕ ਵਾਰੀ ਇਮਾਰਤ ਇਹ ਚਲਾ ਗਿਆ ਸਮਾਂ ਤਾਂ ਮੁੜ ਕੇ ਹੱਥ 'ਚ ਨਹੀਂ ਆਉਣਾ ਜਿਹੜਾ ਵਿਰਾਸਤੀ ਇਮਾਰਤਾਂ ਨੇ ਜਿਹੜੀਆਂ। ਜੀ, ਦਾਅਵੇ ਤਾਂ ਕੀਤੇ ਗਏ ਸੀ ਵੀ ਸਰਕਾਰ ਵੱਲੋਂ ਅਸੀਂ ਪੂਰੀਆਂ ਵਿਰਾਸਤੀ ਇਮਾਰਤਾਂ ਦੀ ਰੱਖ ਰਖਾਵ ਕਰਾਂਗੇ, ਵਧੀਆ ਦੇਖ ਰੇਖ ਕਰਾਂਗੇ ਤਾਂ ਜੋ ਸੈਲਾਨੀ ਆ ਸਕਣ, ਹੋ ਰਿਹਾ ਇਹ ਕੰਮ ਤੁਹਾਡੇ ਸਾਹਮਣੇ? ਨਹੀਂ, ਬਿਲਕੁਲ ਨਹੀਂ ਹੋ ਰਿਹਾ ਜੀ। ਜਦੋਂ ਇਲੈਕਸ਼ਨ ਟਾਈਮ ਸੀ ਜਿਹੜੀਆਂ ਉਹ ਗੱਲਾਂ ਸੀ, ਅਤੇ ਅੱਜ ਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ। ਤੁਸੀਂ ਸ਼ਹਿਰ ਦੇ ਵਿੱਚ ਜਾ ਕੇ ਦੇਖ ਵੀ ਸਕਦੇ ਹੋ ਜਦੋਂ ਇਲੈਕਸ਼ਨ ਸੀ ਕੀ ਵਾਅਦੇ ਕੀਤੇ ਗਏ ਲੋਕਾਂ ਨਾਲ, ਅਤੇ ਅੱਜ ਸ਼ਹਿਰ ਦੇ ਵਿੱਚ ਬਿਲਕੁਲ ਜੇ ਆਪਾਂ ਮੇਨ ਸੀਐਮ ਸਿਟੀ ਹੈ ਜਾ ਕੇ ਦੇਖ ਲਈਏ ਤਾਂ ਬਿਲਕੁਲ ਸ਼ਹਿਰ ਦਾ ਬਹੁਤ ਹੀ ਬੁਰਾ ਹਾਲ ਹੈ, ਆਮ ਸੜਕਾਂ ਨਾਲੀਆਂ ਦਾ ਵੀ ਬੁਰਾ ਹਾਲ ਹੈ, ਇਮਾਰਤਾਂ ਦਾ ਤਾਂ ਹੋਣਾ ਹੀ ਹੋਣਾ ਜੀ। ਪਟਿਆਲਾ ਆਪਾਂ ਕਹਿ ਲਈਏ ਵੀ ਮੁੱਖ ਮੰਤਰੀ ਸਾਹਿਬ ਦਾ ਆਪਣਾ ਸ਼ਹਿਰ ਆ, ਫਿਰ ਵੀ ਇਹ ਸ਼ਹਿਰ ਦਾ ਜਿਹੜਾ ਵਿਕਾਸ ਹੋਣਾ ਚਾਹੀਦਾ ਉਹ ਨਹੀਂ ਹੋ ਰਿਹਾ, ਤੁਹਾਨੂੰ ਕੀ ਲੱਗਦਾ ਸਰਕਾਰ ਦੀ ਮੰਸ਼ਾ ਕੀ ਹੈ? ਸਰਕਾਰ ਦੀ ਮੰਸ਼ਾ ਸਿਰਫ ਕੁਛ ਨਹੀਂ ਹੈ ਜੀ, ਕੰਮ ਜਿਸ ਤਰ੍ਹਾਂ ਦੇ ਵਾਅਦੇ ਕੀਤੇ ਸੀ ਇਹਨਾਂ ਨੇ ਸਰਕਾਰ ਵੀ ਆ ਸਾਡੀ ਆਏਗੀ ਅਸੀਂ ਇਹ ਕਰਾਂਗੇ, ਪਟਿਆਲਾ ਸੀ ਐੱਮ ਸਿਟੀ ਹੋਣ ਦੇ ਬਾਵਜੂਦ ਵੀ ਸ਼ਹਿਰ ਦੇ ਵਿੱਚ ਬਹੁਤ ਹੀ ਖਸਤਾ ਹਾਲਤ ਹੈ ਸੜਕਾਂ ਦੀ, ਅਤੇ ਆਮ ਜਿਹੜੀ ਨੋਰਮਲੀ ਡਿਵੈਲਪਮੈਂਟ ਜਿਹੜੀ ਪਹਿਲ ਦੇ ਆਧਾਰ 'ਤੇ ਹੋਣੀ ਚਾਹੀਦੀ ਹੈ ਸਫਾਈ ਦੀ, ਉਸਦਾ ਵੀ ਬਹੁਤ ਬੁਰਾ ਹਾਲ ਹੈ ਜੀ। ਕੀ ਨਾਮ ਜੀ ਤੁਹਾਡਾ? ਹਰਵਿੰਦਰਪਾਲ ਸਿੰਘ। ਹਰਪਿੰਦਰ ਜੀ, ਤੁਸੀਂ ਕਿੱਦਾਂ ਦੇਖਦੇ ਆ ਵੀ ਪਟਿਆਲੇ ਦੇ ਵਿਰਾਸਤੀ ਇਮਾਰਤਾਂ ਦੀ ਲਗਾਤਾਰ ਹਾਲਤ ਜਿਹੜੀ ਆ ਵਿਗੜਦੀ ਜਾ ਰਹੀ ਹੈ? ਸਰਕਾਰ ਨੇ ਵਾਅਦੇ ਕੀਤੇ ਸੀ ਵੀ ਇਹਨਾਂ ਨੂੰ ਅਸੀਂ ਸੁਧਾਰਾਂਗੇ, ਪਰ ਹਾਲੇ ਤੱਕ 1.5 ਸਾਲ ਦਾ ਸਮਾਂ ਲਗਭਗ ਹੋ ਚੱਲਿਆ, ਕੋਈ ਕੰਮ ਤੁਹਾਡੇ ਹਿਸਾਬ ਨਾਲ ਹੁੰਦਾ ਨਜ਼ਰ ਆ ਰਿਹਾ ਤੁਹਾਨੂੰ? ਨਹੀਂ ਜੀ, ਬਿਲਕੁਲ ਵੀ ਨਹੀਂ। ਜੋ ਪਿੱਛੇ ਸਰਕਾਰ ਵੇਲੇ ਕੰਮ ਮਾੜੇ ਮੋਟੇ ਸ਼ੁਰੂ ਹੋਏ ਸੀ ਉਹ ਵੀ ਹੁਣ ਇਸ ਟਾਈਮ ਬਿਲਕੁਲ ਹੀ ਜਾਮ ਲੱਗ ਗਿਆ ਉਹਨਾਂ ਚੀਜ਼ਾਂ ਨੂੰ। ਕੀ ਕਹਿਣਾ ਚਾਹੋਗੇ, ਕਿਉਂ ਨਹੀਂ ਸਰਕਾਰ ਆਪਣੀਆਂ ਵਿਰਾਸਤੀ ਇਮਾਰਤਾਂ ਵੱਲ ਧਿਆਨ ਦੇ ਰਹੀ? ਕਿਉਂਕਿ ਵਿਰਾਸਤ ਗਹਿਣਾ ਹੁੰਦਾ ਕਿਸੇ ਵੀ ਕੌਮ ਦਾ, ਜਾਂ ਕਿਸੇ ਵੀ ਇਤਿਹਾਸ ਨੂੰ ਜੇ ਆਪਾਂ ਲੋਕਾਂ ਤੱਕ ਅਗਲੀ ਪੀੜ੍ਹੀ ਤੱਕ ਪਹੁੰਚਾਉਣਾ ਤਾਂ ਵਿਰਾਸਤੀ ਚੀਜ਼ਾਂ ਜਿਹੜੀਆਂ ਉਹਨਾਂ ਦੀ ਸੰਭਾਲ ਬੜੀ ਜ਼ਰੂਰੀ ਹੁੰਦੀ ਆ, ਕਿਉਂ ਨਹੀਂ ਸਰਕਾਰ ਧਿਆਨ ਦੇ ਰਹੀ? ਇਹ ਤਾਂ ਦੇਖੋ ਜੀ, ਜੋ ਇੰਡੀਆ ਦੇ ਵਿੱਚ ਨਾਮ ਪਟਿਆਲੇ ਦਾ ਹੈ ਉਸ ਨੂੰ ਇਸ ਟਾਈਮ ਬਿਲਕੁਲ ਹੀ, ਉਹ ਮੈਂ ਬਿਆਨ ਨਹੀਂ ਦੇ ਸਕਦਾ, ਜੋ ਪਟਿਆਲਾ ਨਕਸ਼ੇ 'ਤੇ ਬਿਲਕੁਲ ਖਤਮ ਹੀ ਕਰਤਾ ਇਹਨਾਂ ਨੇ। ਹਾਲਾਤ ਹੋਣੇ ਚਾਹੀਦੇ ਸੀ ਕਿਤੇ ਨਾ ਕਿਤੇ ਉਹ ਕਿਤੇ ਨਾ ਕਿਤੇ ਥੱਲੇ ਲਾਂ ਜਾ ਰਹੇ ਨੇ, ਤੁਹਾਡੀ ਕੀ ਸਲਾਹ ਹੈ ਸਰਕਾਰ ਨੂੰ ਕੀ ਕਰਨਾ ਚਾਹੀਦਾ? ਇਹ ਜਿਹੜੀ ਪੁਰਾਣੀ ਵਿਰਾਸਤ ਹੈਗੀ ਹੈ, ਕਿਲਾ ਹੈ, ਸ਼ੀਸ਼ ਮਹਿਲ ਹੈ, ਲੇਕ ਹੈ, ਇਹਦੀ ਸਾਂਭ ਸੰਭਾਲ ਚਾਹੀਦੀ ਹੈ, ਪਰੰਤੂ ਇਸ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ। ਤੁਹਾਡੇ ਹਿਸਾਬ ਨਾਲ ਇਹ ਸਾਂਭ ਸੰਭਾਲ ਕਿਤੇ ਨਾ ਕਿਤੇ ਹੇਠਾਂ ਵੱਲ ਜਾ ਰਹੀ, ਉੱਪਰ ਵੱਲ ਜਾਣੀ ਚਾਹੀਦੀ? ਬਿਲਕੁਲ। ਪਟਿਆਲਾ ਦੀਆਂ ਵਿਰਾਸਤੀ ਇਮਾਰਤਾਂ ਦਾ ਦੌਰਾ ਕਰ ਰਹੇ ਹਾਂ ਇਸ ਵਕਤ, ਅਸੀਂ ਸ਼ੀਸ਼ ਮਹਿਲ ਦੇ ਬਾਹਰ ਪਹੁੰਚੇ ਹੋਏ ਹਾਂ।
ਇੱਥੇ ਵੀ ਦੱਸ ਦਈਏ ਕਿ ਲੰਮੇ ਸਮੇਂ ਤੋਂ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ, ਮੁਰੰਮਤ ਦਾ ਕੰਮ ਚੱਲ ਰਿਹਾ। 2009 ਦੀ ਗੱਲ ਕਰਦੇ ਹਾਂ, 2009 ਤੋਂ ਦੱਸਿਆ ਜਾ ਰਿਹਾ ਕਿ ਕੰਮ ਇੱਥੇ ਲਗਾਤਾਰ ਚੱਲ ਰਿਹਾ ਅਤੇ ਹੁਣ 2018 ਆ ਚੁੱਕਾ ਅਤੇ ਹਾਲੇ ਤੱਕ ਸ਼ਾਇਦ ਉਹ ਮੁਰੰਮਤ ਦਾ ਕੰਮ ਪੂਰਾ ਨਹੀਂ ਹੋਇਆ। ਇਸ ਕਰਕੇ ਅੰਦਰ ਸਾਫ਼ ਤੌਰ 'ਤੇ ਲਿਖਿਆ ਗਿਆ ਕਿ ਮੁਰੰਮਤ ਦੇ ਕਾਰਨ ਜਿਹੜਾ ਆ ਇਹ ਇੱਥੋਂ ਦਾ ਜਿਹੜਾ ਕੰਮ ਆ ਉਹ ਜਾਣੀ ਕਿ ਸ਼ੀਸ਼ ਮਹਿਲ ਆ ਇਹਨੂੰ ਬੰਦ ਕੀਤਾ ਗਿਆ। ਲੋਕ ਆਉਂਦੇ ਨੇ, ਤਸਵੀਰਾਂ ਖਿੱਚਦੇ ਨੇ, ਬਾਹਰੋਂ ਬਾਹਰ ਨਿਕਲ ਜਾਂਦੇ ਨੇ, ਪਰ ਅੰਦਰ ਜਾਣ ਦੀ ਜਿਹੜੀ ਆਗਿਆ ਜਾਂ ਇਜਾਜ਼ਤ ਆ ਉਹ ਨਹੀਂ ਦਿੱਤੀ ਜਾਂਦੀ ਅਤੇ ਅੰਦਰਲਾ ਸਾਰਾ ਕੁਛ ਬੰਦ ਰੱਖਿਆ ਗਿਆ ਇਹ ਇਸੇ ਨਾਮ 'ਤੇ ਕਿ ਮੁਰੰਮਤ ਚੱਲ ਰਹੀ ਹੈ। 2009 ਤੋਂ ਲਗਾਤਾਰ ਇਹ ਮੁਰੰਮਤ ਚੱਲ ਰਹੀ ਹੈ, ਪਤਾ ਨਹੀਂ ਹੋਰ ਕਿੰਨਾ ਸਮਾਂ ਲੱਗੇਗਾ। ਅਤੇ ਜੇ ਪਟਿਆਲਾ ਦੇ ਵਿੱਚ ਮੁੱਖ ਮੰਤਰੀ ਪਟਿਆਲਾ ਦੇ ਨਾਲ ਬਿਲੋਂਗ ਕਰਦੇ ਨੇ ਤਾਂ ਉਹਨਾਂ ਦੇ ਇਲਾਕੇ ਦੇ ਵਿੱਚ ਇੰਨੇ ਲੰਮੇ ਸਮੇਂ ਤੋਂ ਮੁਰੰਮਤ ਦਾ ਕੰਮ ਚੱਲ ਰਿਹਾ ਅਤੇ ਪਤਾ ਨਹੀਂ 2009 ਤੋਂ 2018 ਆ ਚੁੱਕਾ, ਹਾਲੇ ਤੱਕ ਇਹਦੀ ਮੁਰੰਮਤ ਨਹੀਂ ਹੋਈ। ਐਡੇ ਲੰਮੇ ਸਮੇਂ ਦੇ ਵਿੱਚ ਮੁਰੰਮਤ ਨਹੀਂ ਹੋਈ ਤਾਂ ਅਸੀਂ ਹੋਰ ਕੀ ਉਮੀਦ ਕਰ ਸਕਦੇ ਹਾਂ। ਇੱਥੇ ਵੀ ਜਿਹੜੇ ਲੋਕ ਆਉਂਦੇ ਨੇ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ, ਉਹਨਾਂ ਤੋਂ ਵੀ ਪੁੱਛਾਂਗੇ ਕਿ ਕੀ ਹਾਲਾਤ ਨੇ ਇੱਥੋਂ ਦੇ, ਕੀ ਕੁਝ ਦੇਖਣ ਨੂੰ ਮਿਲਦਾ, ਕਿਉਂਕਿ ਲੋਕ ਸਿਰਫ ਇੱਥੇ ਇੱਕ ਗੇੜੀ ਮਾਰਦੇ ਨੇ, ਘੁੰਮਦੇ ਨੇ, ਅੰਦਰ ਇੱਕ ਕੰਟੀਨ ਬਣੀ ਹੈ ਉੱਥੇ ਕੁਝ ਸਮਾਂ ਬਹਿੰਦੇ ਨੇ ਅਤੇ ਉਸ ਤੋਂ ਬਾਅਦ ਵਾਪਸ ਆ ਜਾਂਦੇ ਨੇ। ਕੀ ਇਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਸਾਡੀ ਹੈਰੀਟੇਜ ਦਾ ਇੱਕ ਹੈਰੀਟੇਜ ਜਿਹੜੀ ਸਟਰੀਟ ਕਹੀ ਜਾਂਦੀ ਹੈ ਉਹਦਾ ਇੱਕ ਹਿੱਸਾ ਆ, ਜਾਂ ਵਿਰਾਸਤੀ ਇਮਾਰਤਾਂ ਨੂੰ ਜਿਹੜੇ ਰੱਖ ਰਖਾਵ ਦੇ ਪੂਰੇ ਪ੍ਰਬੰਧ ਜਿਹੜੇ ਕੀਤੇ ਜਾਂਦੇ ਨੇ, ਜਿਹਦੇ ਦਾਅਵੇ ਕੀਤੇ ਜਾਂਦੇ ਨੇ, ਉਹਨਾਂ ਬਾਰੇ ਵੀ ਲੋਕਾਂ ਤੋਂ ਪੁੱਛਦੇ ਹਾਂ। ਪਟਿਆਲਾ ਵਾਸੀ ਸਾਡੇ ਨਾਲ ਮੌਜੂਦ ਨੇ, ਪਟਿਆਲੇ ਦੀਆਂ ਵਿਰਾਸਤੀ ਇਮਾਰਤਾਂ ਦੇ ਹਾਲਾਤ ਜਿਹੜੇ ਨੇ ਤਰਸਯੋਗ ਨੇ, ਤਸਵੀਰਾਂ ਤੁਹਾਨੂੰ ਦਿਖਾਈ ਜਾ ਰਹੇ ਹਾਂ ਅਸੀਂ ਨਾਲ ਨਾਲ। ਸਰ ਕੀ ਨਾਮ ਤੁਹਾਡਾ? ਮੇਰਾ ਨਾਂ ਹਰਪਾਲ ਜਨੇਜਾ, ਸ਼੍ਰੋਮਣੀ ਅਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਹਾਂ ਮੈਂ। ਜੇ ਅਸੀਂ ਗੱਲ ਕਰੀਏ ਪਟਿਆਲਾ ਦੀਆਂ ਜਿਹੜੀਆਂ ਵਿਰਾਸਤੀ ਇਮਾਰਤਾਂ ਨੇ ਉਹਨਾਂ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ, ਕਿਹੋ ਜਿਹੇ ਹਾਲਾਤ ਨੇ, ਕਿਉਂਕਿ ਦਾਅਵੇ ਤਾਂ ਕੀਤੇ ਗਏ ਸੀ ਕਿ ਵੀ ਇਹਨਾਂ ਦੀ ਪੂਰੀ ਤਰ੍ਹਾਂ ਰੱਖ ਰਖਾਵ ਕੀਤਾ ਜਾਵੇਗਾ ਅਤੇ ਮੁਰੰਮਤ ਕੀਤੀ ਜਾਵੇਗੀ? ਮੈਂ ਸਮਝਦਾ ਇਹ ਸਿਰਫ ਇੱਕ ਇਲੈਕਸ਼ਨਾਂ 'ਚ ਲੋਕਾਂ ਤੋਂ ਵੋਟਾਂ ਲੈਣ ਲਈ ਇਹ ਦਾਅਵੇ ਕੀਤੇ ਗਏ ਸੀਗੇ, ਵਾਅਦੇ ਕੀਤੇ ਗਏ ਸੀਗੇ। ਉਸ ਤੋਂ ਇਲਾਵਾ ਅੱਜ ਜੇ ਤੁਸੀਂ ਪਟਿਆਲੇ ਸ਼ਹਿਰ ਦੀ ਗੱਲ ਕਰ ਲਈਏ, ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਸ਼ਹਿਰ ਹੈ, ਔਰ ਇੱਥੇ ਬੜੀਆਂ ਹੀ ਵਿਰਾਸਤੀ ਜਿਹੜੀਆਂ ਹੈਗੀਆਂ, ਚਾਹੇ ਸ਼ੀਸ਼ ਮਹਿਲ ਕਰ ਲਈਏ, ਚਾਹੇ ਸਾਡਾ ਜਿਹੜਾ ਹੋਸਪਿਟਲ ਬਣਿਆ ਹੋਇਆ ਰਜਿੰਦਰਾ ਹੋਸਪਿਟਲ ਗੱਲ ਕਰ ਲਈਏ, ਰਜਿੰਦਰਾ ਲੇਕ ਗੱਲ ਕਰ ਲਈਏ, ਜੇ ਗੱਲ ਕਰ ਲਈਏ ਸਾਹਮਣੇ ਪੋਲੋ ਗਰਾਊਂਡ ਜਿਹੜਾ ਬੱਚਿਆਂ ਦੇ ਖੇਡ ਵਾਲਾ ਬਣਿਆ ਹੋਇਆ, ਸਾਰੇ ਇੱਕ ਬੜੀ ਨਿਗਲੈਕਟਿਡ ਜਿਹੜੀ ਸ਼ੇਪ 'ਚ ਨੇ, ਔਰ ਇਹਨਾਂ ਵੱਲ ਬਿਲਕੁਲ ਧਿਆਨ ਨਹੀਂ ਹੈਗਾ। ਔਰ ਜੇ ਗੱਲ ਕਰ ਲਈਏ ਸ਼ੀਸ਼ ਮਹਿਲ ਦੀ, ਜਿਹੜਾ ਕਿਲ੍ਹਾ ਮੁਬਾਰਕ ਹੈ ਸਭ ਨਾਲੋਂ ਵੱਡਾ ਸ਼ਹਿਰ ਦੇ ਅੰਦਰ, ਸ਼੍ਰੋਮਣੀ ਅਕਾਲੀ ਦਲ ਵੇਲੇ ਬੜਾ ਪੈਸਾ ਉੱਤੇ ਲੱਗਿਆ, ਬੜਾ ਉਹਦੀ ਸਜਾਵਟ ਵੱਲ ਧਿਆਨ ਦਿੱਤਾ ਗਿਆ, ਔਰ ਅੱਜ 1.25 ਸਾਲ ਹੋ ਚੱਲਿਆ। ਤੁਸੀਂ ਮੇਰੇ ਹਿਸਾਬ ਨਾਲ ਜੇ ਪਟਿਆਲਾ ਸ਼ਹਿਰ 'ਚ ਜੇ ਕਵਰੇਜ ਵੀ ਕਰ ਰਹੇ ਹੋ ਵਿਰਾਸਤੀ ਜਿਹੜੀਆਂ ਬਿਲਡਿੰਗਾਂ ਨੇ, ਜੇ ਰਜਿੰਦਰਾ ਲੇਕ ਦੀ ਗੱਲ ਕਰ ਲਈਏ, ਪਟਿਆਲੇ ਸ਼ਹਿਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਮੇਅਰ ਅਤੇ ਮੈਂ ਰਲ ਮਿਲ ਕੇ 1.5 ਕਰੋੜ ਰੁਪਇਆ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਤੋਂ ਰਜਿੰਦਰਾ ਲੇਕ ਦੀ ਡਿਵੈਲਪਮੈਂਟ ਲਈ ਲਿੱਤਾ ਸੀਗਾ, ਔਰ ਉਹਦੇ 'ਚ 80-90 ਲੱਖ ਰੁਪਇਆ ਲਾ ਕੇ ਬੜਾ ਵਧੀਆ ਅਸੀਂ ਸਿਸਟਮ ਬਣਾਤਾ ਸੀਗਾ ਤਾਂ ਜੋ ਉਹਦੇ ਅੰਦਰ ਕਿਸ਼ਤੀਆਂ ਚਲਾਈਆਂ ਜਾ ਸਕਣ, ਪਟਿਆਲਾ ਦੇ ਸ਼ਹਿਰ ਵਾਸੀ ਬੱਚੇ ਉਸ ਲੇਕ ਦਾ ਆਨੰਦ ਲੈ ਸਕਣ। ਔਰ ਕੈਪਟਨ ਅਮਰਿੰਦਰ ਸਿੰਘ ਦੇ ਭਰਾ ਨੇ ਜਿਹੜੇ ਰਾਜਾ ਮਾਲਵਿੰਦਰ ਸਿੰਘ, ਉਹਨਾਂ ਨੇ ਹਾਈ ਕੋਰਟ ਤੋਂ ਜਾ ਕੇ ਸਟੇਅ ਲੈ ਲਈ ਸੀ ਵੀ ਇਹਦੀ ਦਿੱਖ ਖਰਾਬ ਹੁੰਦੀ ਹੈ, ਜਿਹੜੀ ਲੇਕ ਹੈ ਉਹ ਲੇਕ ਹੀ ਹੁੰਦੀ ਹੈ, ਉਹਦੀ ਲੇਕ ਦੀ ਦਿੱਖ ਦੇ ਖਰਾਬ ਕਰਨ ਦੇ ਇਹਨਾਂ ਨੇ ਚੱਕਰ 'ਚ ਸਟੇਅ ਲੈ ਲਈ। ਜੇ ਰਜਿੰਦਰਾ ਹੋਸਪਿਟਲ ਦੀ ਗੱਲ ਕਰ ਲਈਏ, ਤਕਰੀਬਨ ਬਠਿੰਡੇ ਤੱਕ ਜਿਹੜਾ ਰਜਿੰਦਰਾ ਹੋਸਪਿਟਲ ਜਿਹੜਾ ਬੜਾ ਮਸ਼ਹੂਰ ਹੋਸਪਿਟਲ ਸੀਗਾ, ਉਹਦੇ 'ਚ ਜੇ ਤੁਸੀਂ ਫੈਕਟਸ ਅਤੇ ਫਿਗਰਸ 'ਤੇ ਜਾਓ, 1000 ਕਰੋੜ ਰੁਪਏ ਲਾ ਕੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਿੰਘ ਬੜੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਰਜਿੰਦਰਾ ਹੋਸਪਿਟਲ 'ਚ ਬਣਾਤੀਆਂ, ਅਤੇ ਅੱਜ 1.25 ਸਾਲ ਦੀ ਗੱਲ ਕਰ ਲਈਏ ਤਾਂ ਤੁਸੀਂ ਦੇਖ ਸਕਦੇ ਹੋ ਜਾ ਕੇ ਹਾਲ ਤੱਕ ਉਹਨਾਂ ਨੇ ਇੱਕ ਇੱਟ ਵੀ ਦੀਵਾਰ ਤੋਂ ਨਹੀਂ ਲਾਈ। ਮਤਲਬ ਕਹਿਣ ਦਾ ਸਿਰਫ਼ ਅਤੇ ਸਿਰਫ ਪਟਿਆਲਾ ਸ਼ਹਿਰ ਵਾਸੀਆਂ ਦੇ ਲੋਕਾਂ ਦੀਆਂ ਵੋਟਾਂ ਲੈਣ ਲਈ ਸਿਰਫ ਅਤੇ ਸਿਰਫ ਉਸ ਗੱਲ ਲਈ ਦਾਅਵੇ ਦੇ ਵਾਅਦੇ ਕੀਤੇ ਗਏ ਸੀਗੇ। ਔਰ ਅੱਜ ਮੈਂ ਸਮਝਦਾ ਪਟਿਆਲੇ ਸ਼ਹਿਰ ਦੀਆਂ ਜਿੰਨੀਆਂ ਵਿਰਾਸਤੀ ਇਮਾਰਤਾਂ ਨੇ ਸਾਰੀਆਂ ਇੱਕ ਬਹੁਤ ਬੁਰਾ ਅਤੇ ਖਸਤਾ ਹਾਲ 'ਚ ਨੇ। ਕੀ ਨਾਮ ਜੀ ਤੁਹਾਡਾ? ਗੁਰਵਿੰਦਰ ਸਿੰਘ। ਕੀ ਕਹਿਣਾ ਚਾਹੁੰਗੇ ਵਿਰਾਸਤੀ ਇਮਾਰਤਾਂ ਦੀ ਪਟਿਆਲੇ ਦੇ ਬਾਰੇ, ਵੀ ਸਾਰੀਆਂ ਲਗਾਤਾਰ ਉਹਨਾਂ ਦਾ ਜਿਹੜਾ ਰੱਖ ਰਖਾਵ ਆ ਉਹਦਾ ਕੰਮ ਕਿਤੇ ਨਾ ਕਿਤੇ ਰੁਕਿਆ ਹੋਇਆ, ਤੁਸੀਂ ਇਸ ਬਾਰੇ ਕੀ ਕਹਿਣਾ? ਹੁਣ ਇਹ ਰਾਜੇ ਨੂੰ ਚਾਹੀਦਾ, ਜਿਹੜੇ ਆਪਣੇ ਕੈਪਟਨ ਮਹਾਰਾਜਾ ਪਟਿਆਲਾ ਮੁੱਖ ਮੰਤਰੀ ਪੰਜਾਬ ਦਾ ਹੈਗਾ, ਇਹ ਸਾਰੀਆਂ ਇਮਾਰਤਾਂ ਉਹਦੇ ਦੇਖ ਰਹੇ ਚਾਹੁੰਦੀਆਂ, ਉਸ ਦਾ ਵੀ ਆਪਣੀ ਪਹਿਲ ਦੇ ਆਧਾਰ 'ਤੇ ਕਹਿ ਕੇ ਕਰਵਾ ਸਕਦਾ ਹੈ, ਪਰ ਉਹ ਹੁਣ ਆਪਣੇ ਸ਼ਹਿਰ ਵਿੱਚ ਆਉਂਦਾ ਹੀ ਨਹੀਂਗਾ ਅਤੇ ਕੰਮ ਕਿੱਥੋਂ ਕਰਾਏਗਾ? ਤੁਹਾਨੂੰ ਕੀ ਲੱਗਦਾ ਕਿ ਮੰਸ਼ਾ ਕੀ ਹੈ ਸਰਕਾਰ ਦੀ, ਕਿਉਂਕਿ ਵਾਅਦੇ ਤਾਂ ਕੀਤੇ ਗਏ ਸੀ ਵੀ ਵਿਰਾਸਤ ਨਾਲ ਜੁੜੀਆਂ ਪੂਰੇ ਪੰਜਾਬ ਦੀ ਗੱਲ ਕਰ ਲਈਏ ਵੀ ਹਰੇਕ ਇਮਾਰਤ ਦੀ ਦੇਖ ਰੇਖ ਹੋਊਗੀ? ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਵੀ ਇਹ ਦਾਅਵੇ ਕੀਤੇ ਸੀ, ਯੂਨੈਸਕੋ ਦੀ ਟੀਮ ਵੀ ਪਟਿਆਲੇ ਵਿੱਚ ਫੇਰੀ ਪਾ ਚੁੱਕੀ ਹੈ, ਹਾਲੇ ਤੱਕ ਕੋਈ ਵੀ ਉਹ ਜਿਹੜੀ ਕਾਰਵਾਈ ਦਾਅਵੇ ਜਿਹਦੇ ਕੀਤੇ ਗਏ ਸੀ ਉਹ ਨਹੀਂ ਹੋ ਰਹੀ? ਦਾਅਵੇ ਪੂਰੇ ਨਹੀਂ, ਉਹਦਾ ਵੋਟਾਂ ਵਿੱਚ ਵੋਟਾਂ ਲੈਣ ਵਾਸਤੇ ਉਹ ਵਾਅਦੇ ਕੀਤੇ ਸੀਗੇ, ਕੋਈ ਵੀ ਇੱਕ ਵੀ ਵਾਅਦਾ ਉਹਨਾਂ ਨੇ ਪੂਰਾ ਨਹੀਂ ਕੀਤਾ, ਉਹ ਵੋਟਾਂ ਲੈ ਕੇ ਆਪਣੇ ਆਪ ਚੰਡੀਗੜ੍ਹ ਬੈਠੇ ਹੈ ਅਤੇ ਸ਼ਹਿਰ ਪਟਿਆਲੇ 'ਚ ਬਾਕੀ ਕੋਈ ਵੀ ਨਹੀਂ ਹੈਗਾ। ਨਵਜੋਤ ਸਿੱਧੂ ਗੱਲਾਂ ਕਰਨ ਵਾਸਤੇ ਹੈ, ਹਾਸਾ ਮਜ਼ਾਕ ਕਰਨ ਵਾਸਤੇ ਟੀ ਵੀ ਚੈਨਲ 'ਤੇ ਆ ਸਕਦਾ, ਕੰਮ ਨਹੀਂ ਕਰ ਸਕਦਾ ਉਹ। ਜੇ ਅਸੀਂ ਗੱਲ ਕਰੀਏ
मंशा तो हूँ सरकार जानती है आप भी उन्होंने को देन वास्ते वादे ज़्यादा कर ले देन वास्ते कुछ लोगों को वादे वड़े वड़े करते हर घर कैप्टन भी सरकार कैप्टन है मोबाइल देवे पर दे वादे वादे करके मुकर गए सारे वादे। इस वक्त असी शाही समाधां दे अगे खड़े हैं तस्वीर तुसी देख रहे हो इस इमारत दियां बाबा आला सिंह जिहड़े पटियाला दे बानी ने उन्हां दी समाध भी इसे थां ते मौजूद है पर सरकार की अणदेखी का यह शिकार हो रही है। इमारत दियां तस्वीरां तुहानू दिखाउणियां चाहवांगे कि काफ़ी हद तक जिहड़ी ये इमारत है खराब हो चुकी है खस्ता हालत है। बेशक सरकार दे वल्लों ये दावा किया जा रहा है कि पटियाला दी हैरीटेज स्ट्रीट हैरीटेज वॉक का ये एक हिस्सा है पर तस्वीरां तुहानू दिखावांगे कि इस वक्त किहो जिहे हालात ने इस इमारत दे क्योंकि सरकार बड़े वादे किए कि असी इस पंजाब की विरासत नूं पटियाले की विरासत नूं संभाल के रखांगे। वड्डे तौर पर गल करिए महाराजा साहब आला सिंह जिहड़े सीगे वो पटियाला दे उन्होंने जिहड़ियां तस्वीरां सीगियां पटियाला नूं बहुत खूबसूरत बनाउण की कोशिश की सी पर तस्वीरां तुसीं इस वक्त देख सकते हो इस इमारत दियां कि किवें दी ये इमारत बनाई गई है होर भी अंदर जाके तस्वीरां तुहानूं दिखाउंदे आ। इस वक्त असी शाही समाधां दे बिल्कुल अंदर खड़े हाँ तस्वीरां तुहानूं दिखा देवां कि बहुत सारे महाराजां दियां इत्थे समाधां बनियां होईयां ने। इन्हां समाधां की देख रेख का जिम्मा कितना कितना सरकार कहती है कि असी अपने सिर लिया होया पर तस्वीरां बयान कर रही ने कि हालात इत्थे किहो जे ने क्योंकि ये जिहड़ी विरासत आ ये मुड़ के आपां जे एक बारी कह दईए विसर जाए तो मुड़ के संभालनी औखी है क्योंकि जो चीज़ां पहलां बन चुकियां ने उन्हां नूं दोबारा कदे भी बनाया नहीं जा सकता। तो विरासत यही हुंदी है कि इन्हां इमारतां नूं इन्हां चीज़ां नूं इन्हां थावां नूं इन्हां समाधां नूं उस तरह बरकरार रख्या जाए जिस तरह ये बनाईया गई सन। तुसीं तस्वीरां देख रहे हो कि किवें इस वक्त इन्हां समाधां दे हालात ने सफाई का कोई खास प्रबंध नहीं हैगा। वड्डे तौर पर जे तस्वीरां दी गल करिए ते सारियां तस्वीरां तुहानू असी बयान करन दी कोशिश कर रहे हैं लोगों के नाल भी गल करांगे उन्हां तों भी पुछांगे उन्हां दा इस बारे की कहना क्योंकि विरासत जदों विसरदी है तां कितना कितें बहुत डूंघा असर उहदा पूरे समाज ते भी पैंदा। लोगों के नाल गल करदे आ उन्हां तों पुछदे आ उन्हां दा इस बारे की कहना है। हाल ही नवजोत सिंह सिद्धू साल 2017 के भी यूनैसको की टीम लैके इतने आए थे भी पटियाला दी इमारतां दिखाई गई जो उन्हां दा नवीनीकरण हो सके तुहाडा इस बारे की कहना। मैं समझदा नवजोत सिंह सिद्धू एक हादसा जिहड़ी सिस्टम चो आया कॉमेडी शो चो आया उहनू जिहड़ा लोकां दीआं भावनावां ते खासकर जिहड़ा पोलीटिकल सिस्टम है ये बड़ा सीरीयस एक मैटर है जद आपां लोकां नूं कमिटमेंट कर दिंदे आ वादे कर दिंदे आ तुसीं अज विरासते खालसा या जो तुसीं विरासती इमारतां की कवरेज कर रहे हो अज मैं समझदा बहुत वधिया काम कर रहे हो लोकां नूं दिखा रहे हो कि हालात बने हुए ने जिहड़ियां विरासत बिल्डिंगां ने। और दूजे पासे नवजोत सिंह सिद्धू चाहे वह जंगे आजादी मेमोरियल सरदार प्रकाश सिंह जी बादल ते अजीत दे हमदर्द साहब ने मिल के एडा वधिया नक्शा बना के जलंधर जीटी रोड ते एडी जबरदस्त चीज़ बनाई है हरेक फॉरनर जिहड़ा दरबार साहब मत्था टेकण जांदा वह पहला जंगे आजादी मेमोरियल वाल देखदा भी किड्डी वधिया चीज़ बनाई हुई है चाहे विरासत खालसा की गल कर लीए चाहे चप्पड़चिड़ी की गल कर लीए एडिया वधिया वधिया बिल्डिंगा जो श्रोमणी अकाली दल दे सरपंच सरदार प्रकाश सिंह जी बादल ने पिछले 10 सालों करोड़ों रुपया ला के जिहड़ियां आने वाली जनरेशनज़ नूं पता लगे भी की कुछ सीगा की पंजाब दे योध्यां ने कुरबानियां दित्तियां हुई हैं वो उन्होंने ही सफेद हासी हाथी दस गया। हुण तुसीं खुद हिसाब ला सकते हो अज सरकार की इंटेंशन की है जिहड़ा मिनिस्टर बनाया इन्हां नूं इमारतों की देखभाल लई हो की रहा सिर्फ एडिया वड्डियां वड्डियां बिल्डिंगा करोड़ों रुपए दी ला के यादगारां जिहड़ियां आने वाली जनरेशन नूं दिखाउण लई सरदार प्रकाश सिंह जी ने बादल ने बनाईयां दूजे पासे सरदार नवजोत सिंह सिद्धू इन्हां नूं वाइट एलीफेंट सफेद हाथी दस रहा उत्थे जिहड़ा किला मुबारक पटियाले शहर च अज तों कुछ महीने पहलां इत्थे सार समेला करके कवालियां ला के इहदे जिहड़े सीनियर कांग्रसी हैं या मंत्री आ के कवालियां सुन के चले गए इस तों अलावा इत्थे ग्राउंड ते मेरे हिसाब नाल मैनूं कुछ भी नहीं दिख रहा। दस दें कि पटियाला दे विच कुल 12 गेट सन एक लास्ट जिहड़ा तस्वीरां तुसीं देख रहे हो ये शेरां वाला गेट आ सिर्फ यही जिहड़ा गेट आ वधिया तरीके दा बनया होया बाकी सारे गेट कुछ कु जिहड़े गेट ने उहनां दी हालत खस्ता है ते 12 गेटां दे विचों कुल मिला के 3-4 गेट बचे ने बाकी सारिआं दा तां असीं कह सकदे कि नामो निशान भी मिट चुका। सो पटियाले दीआं विरासती इमारतां दे वल इत्थों दे मुख मंत्री साहब पटियाला दे जिहड़े ने पटियाला नूं बिलोंग करदे ने उहनां दा खासा ध्यान नज़र नहीं आ रहा। उम्मीद करते हैं कि पंजाब दे नाल पंजाब दी आवाम दे नाल जिहड़े वादे किए सन वो कितने कितने पूरे किए जाण तां जो विरासत जिहड़ी आ उहनूं संभालिया जा सके ते कैबिनेट मंत्री नवजोत सिंह सिद्धू नूं भी इधर ध्यान देना चाहिए क्योंकि वह भी सूबे दे लई बहुत कुछ उपराले करन दी गल आख रहे ने पर पटियाले दीआं जिहड़ियां विरासती इमारतां ने कितना कितें उहनां दी हालत जिहड़ी आ लगातार
ਡੰਗੁਆਈ ਵੱਲ ਜਾਂ ਆਪਾਂ ਕਹਿ ਸਕਦੇ ਲਗਾਤਾਰ ਹੇਠਾਂ ਵੱਲ ਜਾ ਰਹੀ ਹੈ, ਜਿਹਨਾਂ ਨੂੰ ਕਿਤੇ ਨਾ ਕਿਤੇ ਬਚਾਉਣ ਦੀ ਲੋੜ ਹੈ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਪਤਾ ਸਕੇ, ਲੱਗ ਸਕੇ ਕਿ ਸਾਡਾ ਵਿਰਾਸਤ ਕੀ ਸੀ, ਸਾਡਾ ਵਿਰਾਸਤੀ ਇਮਾਰਤਾਂ ਕਿਵੇਂ ਸੀਗੀਆਂ।